श्लोक पुस्तत करे अनेक जन अंत न पारा वार। अनेकां बंदे प्रभु दे गुणां दा जिक्र करदे हन पर उन्हां गुणां दा हद बन्ना कोई भी हद उन्हां नूं नहीं लभदी। नानक रचना प्रभ रची बहुविध अनक प्रकार। हे नानक ए सारी सृष्टि उस प्रभु ने कई किस्मां ते कई तरीकियां नाल बनाई है। अष्टपदी कई कोट होए पुजारी। प्रभु दी इस रची हुई दुनिया विच कई करोड़ां प्राणी पुजारी हन। कई कोट आचार व्यवहारी अते कई करोड़ां धार्मिक रीति रस्मां करन वाले हन। कई कोट भय तीर्थवासी कई करोड़ां बंदे तीर्थां दे वसनीक हन। कई कोट बन भरमै उदासी कई करोड़ जगत वल्लों उपराम होके जंगलां विच फिरदे हन। कई कोट वेद के स्रोते कई करोड़ां जीव वेदां दे सुनन वाले हन। कई कोट तपीसर होते कई करोड़ां वड्डे वड्डे तपिए बने होए हन। कई कोट आत्म ध्यान धारे कई करोड़ मनुख अपने अंदर सुरत जोड़ रहे हन। कई कोट कव काव विचारे कई करोड़ मनुख कवियां दीआं रचियां कवितावां विचारदे हन। कई कोट नवतन नाम ध्यावे कई करोड़ बंदे प्रभु दा नित नवा नाम सिमरदे हन। नानक करते का अंत ना पावे हे नानक उस करतार दा कोई अंत भी नहीं लब सकता। कई कोड़ पे अभिमानी इस जगत रचना विच करोड़ा अहंकारी जीव हन। कई कोड़ अंत अज्ञानी करोड़ा ही बंदे जाहिल हन। कई कोड़ किरपन कठोर करोड़ा मनुख पत्थर दिल हन। कई कोट अभिग आत्म निकोर कई करोड़ बंदे अंदरों महाकोरे हन जो किसी का दुख तक के भी नहीं पसीदे। कई कोट पर दरब को हिरे करोड़ा बंदे दूजिया का धन चुराते हैं। कई कोट पर दुख ना करे करोड़ा ही दूजिया की निंदा करते हैं। कई कोट माया श्रम माहे करोड़ा मनुख धन पदार्थों की खातर मेहनत विच जुटे हुए हैं। कई कोट पर देश परमाहे कई करोड़ दूजे देशां विच भटक रहे हन। जित जित लावो तित तित लगना हे प्रभु जिस जिस आरे तू लौंदा है उस आहार विच जीव लगे हुए हन। नानक करते की जाने करता रचना हे नानक करतार दी रचना दा भेद सिर्फ करतार ही जानदा है। कई कोड़ सिद्ध जति जोगी इस सृष्ट रचना विच करोड़ां पुगे हुए ते काम नूं वस विच रखण वाले जोगी हन। कई कोल राजे रस भोगी अते करोड़ा ही मौजा मानने वाले राजे हन। कई कोल पंखी सर्प उपाए करोड़ा पंछी अते सर्प प्रभु ने पैदा किते हन। कई कोल पाथर बिरख ने पजाए करोड़ा ही पत्थर ते रुख उगाए हन। कई कोल पवन पानी बह संतर करोड़ा हवा पानी ते अग्गा हन। कई कोल देश भू मंडल करोड़ा देश ते धरतियां दे चक्कर हन। कई कोट सस्य सू नक्षत्र कई करोड़ चंद्रमा सूरज ते तारे हन। कई कोट देव दानव इंद्र सिर सतर करोड़ा देवते ते इंद्र हन जिन्हां दे सिर उत्ते छत्र हन। सगल समग्री अपने सूत धारे इन्हां सारे जी जंता ते पदार्थां नूं प्रभु ने अपने हुक्म विच धागे विच परोया होया है। नानक जिस जिस भावे तिस तिस निस्तारे हे नानक जो जो उसनू पौंदा है उसनू प्रभु आप तार लेंदा है। कई कोड़ राजस तामस सातक कई करोड़ जीव रजोगुणी तमोगुणी ते सतोगुणी माया दे तिन्ने गुणा विच हन। कई कोड़ वेद प्राण सिमरत अर शास्त्र करोड़ां बंदे वेद प्राण सिमरतियां ते शास्त्रां दे पढ़न वाले हन। कई कोड़ किए रतन समुंदर समुंदर विच करोड़ा रतन पैदा कर दिते हन। कई कोड़ नाना प्रकार जंत कई किस्मां दे जीव जंत बना दिते हन। कई कोड़ किए चिर जीवे करोड़ा जीव लंबियां उमरां वाले पैदा किते हन। कई कोड़ गिरी मेर सुवर्ण थीवे करोड़ा ही सोने दे सुमेर पर्वत बना दिते गए हन। कई कोड़ जख किन्नर पसाच करोड़ा ही जीव जख किन्नर ते पिशाच रच दिते हन। कई कोड़ भूत प्रेत सूकर मिर्गाच करोड़ा ही भूत प्रेत सूर ते शेर हन। सब ते नेरे सब हूं ते दूर प्रभु इन्हां सबना दे नेड़े भी है ते दूर भी।
ਨਾਨਕ ਆਪ ਲਿਪਤ ਰਿਹਾ ਭਰਪੂਰ। ਹੇ ਨਾਨਕ, ਪ੍ਰਭੂ ਸਭ ਥਾਈ ਵਿਆਪਕ ਹੈ ਤੇ ਨਿਰਲੇਪ ਵੀ ਹੈ। ਕਈ ਕੋੜ ਪਾਤਾਲ ਕੇ ਵਾਸੀ, ਕਰੋੜਾਂ ਜੀ ਪਤਾਲ ਵਿੱਚ ਵਸਣ ਵਾਲੇ ਹਨ। ਕਈ ਕੋੜ ਨਰਕ ਸੁਰਗ ਨਿਵਾਸੀ, ਕਰੋੜਾਂ ਹੀ ਨਰਕ ਤੇ ਸੁਰਗਾਂ ਵਿੱਚ ਵਸਦੇ ਹਨ, ਭਾਵ ਦੁਖੀ ਤੇ ਸੁਖੀ ਹਨ। ਕਈ ਕੋੜ ਜਨਮੇ ਜੀਵੇ ਮਰੇ, ਕਰੋੜਾਂ ਜੀਵ ਜਾਂਦੇ ਤੇ ਮਰਦੇ ਹਨ। ਕਈ ਕੋੜ ਬੋ ਜੋਨੀ ਫਿਰੇ, ਕਰੋੜਾਂ ਜੀਵ ਕਈ ਜੂਨਾਂ ਵਿੱਚ ਭਟਕ ਰਹੇ ਹਨ। ਕਈ ਕੋੜ ਬੈਠਤ ਹੀ ਖਾਹੇ, ਕਰੋੜਾਂ ਜੀਵ ਬੈਠੇ ਹੀ ਖਾਂਦੇ ਹਨ। ਕਈ ਕੋੜ ਕਾਲੇ ਥੱਕ ਪਾਏ, ਕਰੋੜਾਂ ਐਸੇ ਹਨ ਜੋ ਰੋਟੀ ਦੀ ਖਾਤਰ ਮਿਹਨਤ ਕਰਦੇ ਹਨ ਤੇ ਥੱਕ ਟੁੱਟ ਜਾਂਦੇ ਹਨ। ਕਈ ਕੋੜ ਕੀਏ ਧਨਵੰਤ, ਕਰੋੜਾਂ ਜੀਵ ਪ੍ਰਭੂ ਨੇ ਧਨ ਵਾਲੇ ਬਣਾਏ ਹਨ। ਕਈ ਕੋੜ ਮਾਇਆ ਮਹਿ ਚਿੰਤ, ਕਰੋੜਾਂ ਐਸੇ ਹਨ ਜਿਨ੍ਹਾਂ ਨੂੰ ਮਾਇਆ ਦੀ ਫਿਕਰ ਲੱਗੀ ਹੋਈ ਹੈ। ਜੈ ਜੈ ਭਾਣਾ ਤੈ ਤੈ ਰਾਖੇ, ਜਿੱਥੇ ਜਿੱਥੇ ਚਾਹੁੰਦਾ ਹੈ ਜੀਵਾਂ ਨੂੰ ਤੂੰ ਉੱਥੇ ਉੱਥੇ ਹੀ ਰੱਖਦਾ ਹੈ। ਨਾਨਕ ਸਭ ਕੁਛ ਪ੍ਰਭ ਕੇ ਹੱਥੇ, ਹੇ ਨਾਨਕ ਹਰੇਕ ਗੱਲ ਪ੍ਰਭੂ ਦੇ ਆਪਣੇ ਹੱਥ ਵਿੱਚ ਹੈ। ਕਈ ਕੋੜ ਭੈ ਬੈਰਾਗੀ, ਇਸ ਰਚਨਾ ਵਿੱਚ ਕਰੋੜਾਂ ਜੀਵ ਬੈਰਾਗ ਵਾਲੇ ਹੋਏ ਹਨ। ਰਾਮ ਨਾਮ ਸੰਗ ਤਿੰਨ ਲਿਵ ਲਾਗੀ, ਜਿਨ੍ਹਾਂ ਦੀ ਸੁਰਤ ਕਾਲ ਪੁਰਖ ਦੇ ਨਾਮ ਨਾਲ ਲੱਗੀ ਰਹਿੰਦੀ ਹੈ। ਕਈ ਕੋੜ ਪ੍ਰਭ ਕੋ ਖੋ ਜਨਤੇ, ਕਰੋੜਾਂ ਬੰਦੇ ਪ੍ਰਭੂ ਨੂੰ ਖੋਜਦੇ ਹਨ। ਆਤਮ ਮੈਂ ਪਾਰ ਬ੍ਰਹਮ ਲਹੰਤੇ, ਆਪਣੇ ਅੰਦਰ ਕਾਲ ਪੁਰਖ ਨੂੰ ਭਾਲਦੇ ਹਨ। ਕਈ ਕੋੜ ਦਰਸ਼ਨ ਪ੍ਰਭ ਪਿਆਸ, ਕਰੋੜਾਂ ਜੀਵਾਂ ਨੂੰ ਪ੍ਰਭੂ ਦੇ ਦੀਦਾਰ ਦੀ ਤਾਂਗ ਲੱਗੀ ਰਹਿੰਦੀ ਹੈ। ਤਿੰਨ ਕੋ ਮਿਲਿਓ ਪ੍ਰਭ ਅਭਿਨਾਸ, ਉਹਨਾਂ ਨੂੰ ਅਵਿਨਾਸੀ ਪ੍ਰਭੂ ਮਿਲ ਪੈਂਦਾ ਹੈ। ਕਈ ਕੋੜ ਮੰਗੇ ਸਤਸੰਗ, ਕਰੋੜਾਂ ਮਨੁੱਖ ਸਤਸੰਗ ਮੰਗਦੇ ਹਨ। ਪਾਰ ਬ੍ਰਹਮ ਤਿੰਨ ਲਾਗਾ ਰੰਗ, ਉਹਨਾਂ ਨੂੰ ਅਕਾਲ ਪੁਰਖ ਦਾ ਇਸ਼ਕ ਰਹਿੰਦਾ ਹੈ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਉੱਤੇ ਪ੍ਰਭੂ ਆਪ ਮਿਹਰਬਾਨ ਹੁੰਦਾ ਹੈ। ਨਾਨਕ ਤੇਜਨ ਸਦਾ ਧਨ ਧਨ, ਹੇ ਨਾਨਕ ਉਹ ਮਨੁੱਖ ਸਦਾ ਭਾਗਾਂ ਵਾਲੇ ਹਨ। ਕਈ ਕੋਟ ਖਾਣੀ ਅਰ ਖੰਡ, ਧਰਤੀ ਤੇ ਨੌ ਖੰਡਾਂ ਚੌਹਾਂ ਖਾਣੀਆਂ ਦੀ ਰਾਹੀਂ ਕਰੋੜਾਂ ਹੀ ਜੀਵ ਉਤਪੰਨ ਹੋਏ ਹਨ। ਕਈ ਕੋਟ ਆਕਾਸ਼ ਬ੍ਰਹਿਮੰਡ, ਸਾਰੇ ਆਕਾਸ਼ਾਂ ਬ੍ਰਹਿਮੰਡਾਂ ਵਿੱਚ ਕਰੋੜਾਂ ਹੀ ਜੀਵ ਹਨ। ਕਈ ਕੋਟ ਹੋਏ ਅਵਤਾਰ, ਕਰੋੜਾਂ ਹੀ ਪ੍ਰਾਣੀ ਪੈਦਾ ਹੋ ਰਹੇ ਹਨ। ਕਈ ਜੁਗਤ ਕੀ ਨੋ ਵਿਸਤਾਰ, ਕਈ ਤਰੀਕਿਆਂ ਨਾਲ ਪ੍ਰਭੂ ਨੇ ਜਗਤ ਦੀ ਰਚਨਾ ਕੀਤੀ ਹੈ। ਕਈ ਵਾਰ ਪਸਰਿਓ ਪਾਸਾਰ, ਪ੍ਰਭੂ ਨੇ ਕਈ ਵਾਰੀ ਜਗਤ ਰਚਨਾ ਕੀਤੀ ਹੈ। ਸਦਾ ਸਦਾ ਇੱਕ ਇੱਕ ਓਂਕਾਰ, ਮੁੜ ਇਸ ਨੂੰ ਸਮੇਟ ਕੇ ਸਦਾ ਇੱਕ ਆਪ ਹੀ ਹੋ ਜਾਂਦਾ ਹੈ। ਕਈ ਕੋੜ ਕੀ ਨੇ ਬਹੁ ਭਾਂਤ, ਪ੍ਰਭੂ ਨੇ ਕਈ ਕਿਸਮਾਂ ਦੇ ਕਰੋੜਾਂ ਹੀ ਜੀਵ ਪੈਦਾ ਕੀਤੇ ਹੋਏ ਹਨ। ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾਤ, ਜੇ ਪ੍ਰਭੂ ਤੋਂ ਪੈਦਾ ਹੋ ਕੇ ਫਿਰ ਪ੍ਰਭੂ ਵਿੱਚ ਲੀਨ ਹੋ ਜਾਂਦੇ ਹਨ। ਤਾਂ ਕਾ ਅੰਤ ਨ ਜਾਣੇ ਕੋਏ, ਉਸ ਪ੍ਰਭੂ ਦਾ ਅੰਤ ਕੋਈ ਬੰਦਾ ਨਹੀਂ ਜਾਣਦਾ। ਆਪੇ ਆਪ ਨਾਨਕ ਪ੍ਰਭ ਸੋਏ, ਹੇ ਨਾਨਕ ਉਹ ਪ੍ਰਭੂ ਆਪਣੇ ਵਰਗਾ ਆਪ ਹੀ ਆਪ ਹੈ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਕਰੋੜਾਂ ਜੀਵ ਪ੍ਰਭੂ ਦੇ ਸੇਵਕ ਭਗਤ ਹਨ। ਤਿੰਨ ਹੋਵਤ ਆਤਮ ਪ੍ਰਕਾਸ, ਉਹਨਾਂ ਦੇ ਆਤਮਾ ਵਿੱਚ ਪ੍ਰਭੂ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਈ ਕੋੜ ਤਤ ਕੇ ਬੇਤੇ, ਕਈ ਕਰੋੜ ਜੀਵ ਤਤ ਸਾਰ ਦੇ ਜਾਣਨ ਵਾਲੇ ਹਨ। ਸਦਾ ਨਿਹਾਰੇ ਇੱਕੋ ਨੇਤਰੇ, ਉਸ ਦੀਪ ਇੱਕ ਪ੍ਰਭੂ ਨੂੰ ਹੀ ਨੇਤਰਾਂ ਨਾਲ ਦੇਖਦੇ ਹਨ। ਕਈ ਕੋੜ ਨਾਮ ਰਸ ਪੀਵੇ, ਕਰੋੜਾਂ ਬੰਦੇ ਪ੍ਰਭੂ ਨਾਮ ਦਾ ਆਨੰਦ ਮਾਣਦੇ ਹਨ। ਅਮਰ ਭਏ ਸਦ ਸਦ ਹੀ ਜੀਵੇ, ਉਹ ਜਨਮ ਮਰਨ ਤੋਂ ਰਹਿਤ ਹੋ ਕੇ ਸਦਾ ਹੀ ਜਿਉਂਦੇ ਰਹਿੰਦੇ ਹਨ। ਕਈ ਕੋਟ ਨਾਮ ਗੁਣ ਗਾਵੇ, ਕਰੋੜਾਂ ਮਨੁੱਖ ਪ੍ਰਭੂ ਨਾਮ ਦੇ ਗੁਣ ਗਾਉਂਦੇ ਹਨ। ਆਤਮ ਰਸ ਸੁਖ ਸਹਿਜ ਸਮਾਵੇ, ਉਹ ਆਤਮਕ ਆਨੰਦ ਵਿੱਚ ਸੁਖ ਵਿੱਚ ਤੇ ਅਡੋਲ ਅਵਸਥਾ ਵਿੱਚ ਟਿਕੇ ਰਹਿੰਦੇ ਹਨ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਪ੍ਰਭੂ ਆਪਣੇ ਭਗਤਾਂ ਨੂੰ ਦਮ ਬਰ ਦਮ ਚੇਤੇ ਕਰਦਾ ਹੈ। ਨਾਨਕ ਓਏ ਪਰਮੇਸ਼ਰ ਕੇ ਪਿਆਰੇ, ਹੇ ਨਾਨਕ ਉਹ ਭਗਤ ਪ੍ਰਭੂ ਦੇ ਪਿਆਰੇ ਹੁੰਦੇ ਹਨ। ਸਲੋਕ ਕਰਨ ਕਾਰਨ ਪ੍ਰਭ ਇੱਕ ਹੈ, ਦੂਸਰ ਨਾਹੀ ਕੋਏ। ਇਹ ਸਾਰੇ ਜਗਤ ਦਾ ਮੂਲ ਕਾਰਨ ਭਾਵ ਬਣਾਉਣ ਵਾਲਾ ਇੱਕ ਅਕਾਲ ਪੁਰਖ ਹੀ ਹੈ, ਕੋਈ ਦੂਜਾ ਨਹੀਂ ਹੈ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਲ ਸੋਏ। ਹੇ ਨਾਨਕ ਮੈਂ ਉਸ ਪ੍ਰਭੂ ਤੋਂ ਸਦਕੇ ਜਾਂਦਾ ਹਾਂ ਜੋ ਜਲ ਵਿੱਚ, ਥਲ ਵਿੱਚ, ਧਰਤੀ ਦੇ ਤਲ ਉੱਤੇ ਭਾਵ ਆਕਾਸ਼ ਵਿੱਚ ਵੀ ਮੌਜੂਦ ਹੈ। ਅਸ਼ਟਪਦੀ ਕਰਨ ਕਰਾਵਣ ਕਰਨੇ ਯੋਗ, ਪ੍ਰਭੂ ਸਭ ਕੁਛ ਕਰਨ ਦੀ ਸਮਰੱਥਾ ਰੱਖਦਾ ਹੈ ਤੇ ਜੀਆਂ ਨੂੰ ਕੰਮ ਕਰਨ ਲਈ ਪ੍ਰੇਰਨ ਯੋਗਾ ਵੀ ਹੈ। ਜੋ ਤਿਸ ਭਾਵੇ ਸੋਈ ਹੋਗ, ਉਹੀ ਕੁਝ ਹੁੰਦਾ ਹੈ ਜੋ ਉਸਨੂੰ ਚੰਗਾ ਲੱਗਦਾ ਹੈ। ਖਿਨ ਮੈਂ ਥਾਪ ਥਾਪਨ ਹਾਰਾ,
ਅੱਖ ਦੇ ਫੋਰ ਵਿੱਚ ਜਗਤ ਨੂੰ ਪੈਦਾ ਕਰਕੇ ਨਾਸ ਵੀ ਕਰਨ ਵਾਲਾ ਪ੍ਰਭੂ ਆਪ ਹੀ ਹੈ। ਅੰਤ ਨਹੀਂ ਕਿਸ ਪਾਰਾ ਵਾਰਾ, ਉਸਦੀ ਤਾਕਤ ਦਾ ਕੋਈ ਹੱਦ ਬੰਨਾ ਨਹੀਂ ਹੈ। ਹੁਕਮੇ ਧਾਰ ਅਧਰ ਰਹਾਵੇ, ਸ੍ਰਿਸ਼ਟੀ ਨੂੰ ਆਪਣੇ ਹੁਕਮ ਵਿੱਚ ਪੈਦਾ ਕਰਕੇ ਬਿਨਾਂ ਕਿਸੇ ਆਸਰੇ ਟਿਕਾ ਰੱਖਦਾ ਹੈ। ਹੁਕਮੇ ਉਪਜੇ ਹੁਕਮ ਸਮਾਵੇ, ਜਗਤ ਉਸਦੇ ਹੁਕਮ ਵਿੱਚ ਪੈਦਾ ਹੁੰਦਾ ਹੈ ਤੇ ਹੁਕਮ ਵਿੱਚ ਲੀਨ ਹੋ ਜਾਂਦਾ ਹੈ। ਹੁਕਮੇ ਊਚ ਨੀਚ ਵਿਵਹਾਰ, ਉੱਚੇ ਤੇ ਨੀਵੇਂ ਬੰਦਿਆਂ ਦੀ ਵਰਤੋਂ ਵੀ ਉਸਦੇ ਹੁਕਮ ਵਿੱਚ ਹੀ ਹੁੰਦੀ ਹੈ। ਹੁਕਮੇ ਅਨਕ ਰੰਗ ਪ੍ਰਕਾਰ, ਅਨੇਕਾਂ ਕਿਸਮ ਦੇ ਖੇਡ ਤਮਾਸ਼ੇ ਉਸਦੇ ਹੁਕਮ ਵਿੱਚ ਹੋ ਰਹੇ ਹਨ। ਕਰ ਕਰ ਦੇਖੇ ਆਪਣੀ ਵਡਿਆਈ, ਉਹ ਆਪਣੀ ਵਡਿਆਈ ਆਪ ਹੀ ਵੇਖ ਰਿਹਾ ਹੈ। ਨਾਨਕ ਸਭ ਮੈਂ ਰਿਹਾ ਸਮਾਈ, ਹੇ ਨਾਨਕ ਪ੍ਰਭੂ ਸਭ ਜੀਵਾਂ ਵਿੱਚ ਵਿਆਪਕ ਹੈ। ਪ੍ਰਭ ਭਾਵੇ ਮਨੁੱਖ ਗਤ ਪਾਵੇ, ਜੇ ਪ੍ਰਭੂ ਨੂੰ ਚੰਗੀ ਲੱਗੇ ਤਾਂ ਮਨੁੱਖ ਨੂੰ ਉੱਚੀ ਆਤਮਕ ਅਵਸਥਾ ਦਿੰਦਾ ਹੈ। ਪ੍ਰਭ ਭਾਵੇ ਤਾਂ ਪਾਥਰ ਤਰਾਵੇ, ਪੱਥਰ ਦਿਲਾਂ ਨੂੰ ਵੀ ਤਾਰ ਦਿੰਦਾ ਹੈ। ਪ੍ਰਭ ਭਾਵੇ ਬਿਨ ਸਾਸ ਤੇ ਰੱਖੇ, ਜੇ ਪ੍ਰਭੂ ਚਾਹੇ ਤਾਂ ਸਵਾਸਾਂ ਤੋਂ ਬਿਨਾਂ ਵੀ ਪ੍ਰਾਣੀ ਨੂੰ ਮੌਤ ਤੋਂ ਬਚਾ ਰੱਖਦਾ ਹੈ। ਪ੍ਰਭ ਭਾਵੇ ਤਾਂ ਹਰ ਗੁਣ ਭਾਖੇ, ਉਸਦੀ ਮਿਹਰ ਹੋਵੇ ਤਾਂ ਜੀਵ ਪ੍ਰਭੂ ਦੇ ਗੁਣ ਪਾਉਂਦਾ ਹੈ। ਪ੍ਰਭ ਭਾਵੇ ਤਾਂ ਪਤਤ ਉਧਾਰੇ, ਜੇ ਅਕਾਲ ਪੁਰਖ ਦੀ ਰਜਾ ਹੋਵੇ ਤਾਂ ਗਿਰੇ ਹੋਏ ਚੱਲਣ ਵਾਲਿਆਂ ਨੂੰ ਵੀ ਵਿਕਾਰਾਂ ਤੋਂ ਬਚਾ ਲੈਂਦਾ ਹੈ। ਆਪ ਕਰੇ ਆਪਣ ਵਿਚਾਰੇ, ਜੋ ਕੁਛ ਕਰਦਾ ਹੈ ਆਪਣੇ ਸਲਾਹ ਅਨੁਸਾਰ ਕਰਦਾ ਹੈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਪ੍ਰਭੂ ਆਪ ਹੀ ਲੋਕ ਪ੍ਰਲੋਕ ਦਾ ਮਾਲਕ ਹੈ। ਖੇਲੇ ਵਿਕਸੇ ਅੰਤਰ ਜਾਮੀ, ਉਹ ਸਭ ਦੇ ਦਿਲ ਦੀ ਜਾਣਨ ਵਾਲਾ ਆਪ ਜਗਤ ਖੇਡ ਖੇਡਦਾ ਹੈ ਤੇ ਇਸ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਜੋ ਭਾਵੇ ਸੋ ਕਾਰ ਕਰਾਵੇ, ਜੋ ਉਸਨੂੰ ਚੰਗਾ ਲੱਗਦਾ ਹੈ ਉਹੀ ਕੰਮ ਕਰਦਾ ਹੈ। ਨਾਨਕ ਦ੍ਰਿਸ਼ਟੀ ਅਵਰ ਨਾ ਆਵੇ, ਹੇ ਨਾਨਕ ਉਸ ਵਰਗਾ ਕੋਈ ਹੋਰ ਨਹੀਂ ਦਿਸਦਾ। ਕਹੋ ਮਨੁੱਖ ਤੇ ਕਿਆ ਹੋਏ ਆਵੇ, ਦੱਸੋ ਮਨੁੱਖ ਪਾਸੋਂ ਆਪਣੇ ਆਪ ਕਿਹੜਾ ਕੰਮ ਹੋ ਸਕਦਾ ਹੈ। ਜੋ ਤਿਸ ਭਾਵੇ ਸੋਈ ਕਰਾਵੇ, ਜੋ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਹੀ ਜੀਵ ਪਾਸੋਂ ਕਰਵਾਉਂਦਾ ਹੈ। ਇਸਕੇ ਹੱਥ ਹੋਏ ਤਾਂ ਸਭ ਕਿਛ ਲਏ, ਇਸ ਮਨੁੱਖ ਦੇ ਵਸ ਹੋਏ ਤਾਂ ਹਰੇਕ ਚੀਜ਼ ਸਾਂਭ ਲਏ। ਜੋ ਤਿਸ ਭਾਵੇ ਸੋਈ ਕਰੇ, ਪ੍ਰਭੂ ਉਹੀ ਕੁਝ ਕਰਦਾ ਹੈ ਜੋ ਉਸਨੂੰ ਪਾਉਂਦਾ ਹੈ। ਅਣਜਾਣ ਤਾਂ ਬਿਖਿਆ ਮਹਿ ਰਚੇ, ਮੂਰਖਤਾ ਦੇ ਕਾਰਨ ਮਨੁੱਖ ਮਾਇਆ ਵਿੱਚ ਰੁੱਝਾ ਰਹਿ ਜਾਂਦਾ ਹੈ। ਜੇ ਜਾਣ ਤੇ ਆਪਣੇ ਆਪ ਬਚੇ, ਜੇ ਸਮਝ ਵਾਲਾ ਹੋਵੇ ਤਾਂ ਆਪਣੇ ਆਪ ਇਸ ਤੋਂ ਬਚਿਆ ਰਹੇ। ਭਰਮੇ ਭੁੱਲਾ ਦਹਿ ਦਿਸਤਾਵੇ, ਪਰ ਇਸਦਾ ਮਨ ਭੁਲੇਖੇ ਵਿੱਚ ਭੁੱਲਿਆ ਹੋਇਆ ਮਾਇਆ ਦੀ ਖਾਤਰ ਦਸੀ ਪਾਸੀ ਦੌੜਿਆ ਹੈ। ਨਿਮਖ ਮਾਹੇ ਚਾਰ ਕੁੰਟ ਫੇਰੇ ਆਵੇ, ਅੱਖ ਦੇ ਫੋਰ ਵਿੱਚ ਚੌਕੁੱਟਾਂ ਜਿੰਨਾ ਭੱਜ ਦੌੜ ਆਉਂਦਾ ਹੈ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਪ੍ਰਭੂ ਮਿਹਰ ਕਰਕੇ ਜਿਸ ਜਿਸ ਮਨੁੱਖ ਨੂੰ ਆਪਣੀ ਭਗਤੀ ਬਖਸ਼ਦਾ ਹੈ। ਨਾਨਕ ਤੇ ਜਨ ਨਾਮ ਮਿਲੇ, ਹੇ ਨਾਨਕ ਉਹ ਮਨੁੱਖ ਨਾਮ ਵਿੱਚ ਟਿਕੇ ਰਹਿੰਦੇ ਹਨ। ਖਿਨ ਮੈਂ ਨੀਚ ਕੀਟ ਕੋ ਰਾਜ, ਖਿਨ ਵਿੱਚ ਪ੍ਰਭੂ ਕੀੜੇ ਵਰਗੇ ਨੀਵੇਂ ਮਨੁੱਖ ਨੂੰ ਰਾਜ ਦੇ ਦਿੰਦਾ ਹੈ। ਪਾਰ ਬ੍ਰਹਮ ਗਰੀਬ ਨਿਵਾਜ, ਪ੍ਰਭੂ ਗਰੀਬਾਂ ਤੇ ਮਿਹਰ ਕਰਨ ਵਾਲਾ ਹੈ। ਜਾਂ ਕਾ ਦ੍ਰਿਸ਼ਟ ਕਛੂ ਨਾ ਆਵੇ, ਜਿਸ ਮਨੁੱਖ ਦਾ ਕੋਈ ਗੁਣ ਨਹੀਂ ਦਿਸਦਾ, ਤਿਸ ਸਤਕਾਲ ਦਾ ਦਿਸ ਪ੍ਰਗਟਾਵੇ, ਜਿਸ ਜੀਵ ਦਾ ਨਾਮ ਤੇ ਕੁਝ ਵੀ ਨਾ ਦਿਸਦਾ ਪਿਆ ਹੋਵੇ ਉਸ ਨੂੰ ਝਟਪਟ ਚਾਰ ਚੁਫੇਰੇ ਉਜਾਗਰ ਕਰ ਦਿੰਦਾ ਹੈ। ਜਾਂ ਕੋ ਆਪਣੀ ਕਰੇ ਬਖਸ਼ੀਸ਼, ਜਿਸ ਮਨੁੱਖ ਤੇ ਜਗਤ ਦਾ ਮਾਲਕ ਪ੍ਰਭੂ ਆਪ ਬਖਸ਼ਿਸ਼ ਕਰਦਾ ਹੈ। ਤਾਂ ਕਾ ਲੇਖਾ ਨਾ ਗਨੇ ਜਗਦੀਸ਼, ਉਸਦਾ ਕਰਮਾਂ ਦਾ ਲੇਖਾ ਨਹੀਂ ਗਿਣਦਾ। ਜੀਉ ਪਿੰਡ ਸਭ ਤਿਸਕੀ ਰਾਸ, ਇਹ ਜਿੰਦ ਤੇ ਸਰੀਰ ਸਭ ਉਸ ਪ੍ਰਭੂ ਦੀ ਦਿੱਤੀ ਹੋਈ ਪੂੰਜੀ ਹੈ। ਘੱਟ ਘੱਟ ਪੂਰਨ ਬ੍ਰਹਮ ਪ੍ਰਗਾਸ, ਹਰੇਕ ਸਰੀਰ ਵਿੱਚ ਵਿਆਪਕ ਪ੍ਰਭੂ ਦਾ ਹੀ ਜਲਵਾ ਹੈ। ਆਪਣੀ ਬਣਤ ਆਪ ਬਣਾਈ, ਇਸ ਜਗਤ ਰਚਨਾ ਉਸਨੇ ਆਪ ਹੀ ਰਚੀ ਹੈ। ਨਾਨਕ ਜੀਵੇ ਦੇਖ ਬਡਾਈ, ਆਪਣੀ ਸਾਜਨਾ ਪਰਮੇਸ਼ਵਰ ਨੇ ਆਪ ਹੀ ਸਾਜੀ ਹੈ ਤੇ ਨਾਨਕ ਉਸ ਦੀ ਵਡਿਆਈ ਨੂੰ ਦੇਖ ਕੇ ਜਿਉਂਦਾ ਹੈ। ਇਸ ਕਾ ਬਲ ਨਹੀਂ ਇਸ ਹੱਥ, ਇਸ ਜੀਵ ਦੀ ਤਾਕਤ ਇਸਦੇ ਆਪਣੇ ਹੱਥ ਵਿੱਚ ਨਹੀਂ ਹੈ। ਕਰਨ ਕਰਾਵਨ ਸਰਬ ਕੋ ਨਾਥ, ਸਭ ਜੀਵਾਂ ਦਾ ਮਾਲਕ ਪ੍ਰਭੂ ਆਪ ਸਭ ਕੁਛ ਕਰਨ ਕਰਾਉਣ ਦੇ ਵਿੱਚ ਸਮਰੱਥ ਹੈ। ਆਗਿਆਕਾਰੀ ਬਪਰਾ ਜੀਉ, ਵਿਚਾਰਾ ਜੀਵ ਪ੍ਰਭੂ ਦੇ ਹੁਕਮ ਵਿੱਚ ਹੀ ਤੁਰਨ ਵਾਲਾ ਹੈ। ਜੋ ਤਿਸ ਭਾਵੇ ਸੋਈ ਫੁੱਨ ਥੀਓ, ਕਿਉਂਕਿ ਹੁੰਦਾ ਉਹੀ ਹੈ ਜੋ ਪ੍ਰਭੂ ਨੂੰ ਪਾਉਂਦਾ ਹੈ। ਕਾਬੂ ਊਚ ਨੀਚ ਮਹਿ ਬਸੇ, ਪ੍ਰਭੂ ਆਪ ਕਦੇ ਉੱਚਿਆਂ ਵਿੱਚ ਕਦੇ ਨੀਵਿਆਂ ਵਿੱਚ ਪ੍ਰਗਟ ਹੋ ਰਿਹਾ ਹੈ। ਕਾਬੂ ਸੋਗ ਹਰਖ ਰੰਗ ਹੱਸੇ, ਕਦੇ ਚਿੰਤਾ ਵਿੱਚ ਹੈ ਕਦੇ ਖੁਸ਼ੀ ਦੀ ਮੌਜ ਵਿੱਚ ਹੱਸ ਰਿਹਾ ਹੈ। ਕਾਬੂ ਨਿੰਦ ਚਿੰਦ ਵਿਵਹਾਰ, ਕਦੇ ਦੂਜਿਆਂ ਦੀ ਨਿੰਦਿਆ ਵਿਚਾਰਨ
ਦਾ ਵਿਹਾਰ ਬਣਾਈ ਬੈਠਾ ਹੈ। ਕਾਬੂ ਊਬ ਆਕਾਸ਼ ਪਿਆਲ, ਕਦੇ ਖੁਸ਼ੀ ਦੇ ਕਾਰਨ ਆਕਾਸ਼ ਵਿੱਚ ਉੱਚਾ ਚੜਦਾ ਹੈ, ਕਦੇ ਚਿੰਤਾ ਦੇ ਕਾਰਨ ਪਤਾਲ ਵਿੱਚ ਡਿੱਗ ਪੈਂਦਾ ਹੈ। ਕਾਬੂ ਬੇਤਾ ਬ੍ਰਹਮ ਵਿਚਾਰ, ਕਦੇ ਗਿਆਨਵਾਨ ਹੋ ਕੇ ਉਸ ਰੱਬ ਦਾ ਵਿਚਾਰ ਵੀ ਕਰਦਾ ਹੈ। ਨਾਨਕ ਆਪ ਮਿਲਾਵਣ ਹਾਰ, ਹੇ ਨਾਨਕ ਜੀਵਾਂ ਨੂੰ ਆਪਣੇ ਵਿੱਚ ਮੇਲਣ ਵਾਲਾ ਆਪ ਹੀ ਹੈ। ਕਾਬੂ ਨਿਤ ਕਰੇ ਬਹੁ ਭਾਂਤ, ਪ੍ਰਭੂ ਜੀਵਾਂ ਵਿੱਚ ਵਿਆਪਕ ਹੋ ਕੇ ਕਦੇ ਕਈ ਕਿਸਮਾਂ ਦੇ ਨਾਚ ਕਰ ਰਿਹਾ ਹੈ। ਕਾਬੂ ਸੋਏ ਰਹੇ ਦਿਨ ਰਾਤ, ਕਦੇ ਦਿਨ ਰਾਤ ਸੁੱਤਾ ਰਹਿੰਦਾ ਹੈ। ਕਾਬੂ ਮਹਾ ਕ੍ਰੋਧ ਵਿਕਰਾਲ, ਕਦੇ ਕ੍ਰੋਧ ਵਿੱਚ ਆ ਕੇ ਬੜਾ ਡਰਾਉਣਾ ਲੱਗਦਾ ਹੈ। ਕਾਬੂ ਸਰਬ ਕੀ ਹੋਤਰ ਵਾਲ, ਕਦੇ ਜੀਵਾਂ ਦੀ ਚਰਨਾਂ ਦੀ ਧੂੜ ਬਣਿਆ ਰਹਿੰਦਾ ਹੈ। ਕਾਬੂ ਹੋਏ ਬਹੇ ਵੱਡਾ ਰਾਜਾ, ਕਦੇ ਵੱਡਾ ਰਾਜਾ ਬਣ ਪੈਂਦਾ ਹੈ। ਕਾਬੂ ਭਿਖਾਰੀ ਨੀਚ ਕਾ ਸਾਜਾ, ਕਦੇ ਇੱਕ ਨੀਵੀਂ ਜਾਤ ਦੇ ਮੰਗਤੇ ਦਾ ਸਾਥ ਬਣਾ ਰੱਖਿਆ ਹੈ। ਕਾਬੂ ਆਪ ਕੀਰਤ ਮਹਿ ਆਵੇ, ਕਦੇ ਆਪਣੀ ਬਦਨਾਮੀ ਕਰਾ ਰਿਹਾ ਹੈ। ਕਾਬੂ ਭਲਾ ਭਲਾ ਕਹਾਵੇ, ਕਦੇ ਚੰਗਾ ਖਵਾਉਂਦਾ ਹੈ। ਜੋ ਪ੍ਰਭ ਰਾਖੇ ਤਿਵ ਹੀ ਰਹੇ, ਜੀਵ ਉਸੇ ਤਰ੍ਹਾਂ ਜੀਵਨ ਬਤੀਤ ਕਰਦਾ ਹੈ ਜਿਵੇਂ ਪ੍ਰਭੂ ਕਰਵਾਉਂਦਾ ਹੈ। ਗੁਰਪ੍ਰਸਾਦ ਨਾਨਕ ਸੱਚ ਕਹੇ, ਹੇ ਨਾਨਕ ਕੋਈ ਬਿਰਲਾ ਮਨੁੱਖ ਗੁਰੂ ਜੀ ਦੀ ਕਿਰਪਾ ਨਾਲ ਪ੍ਰਭੂ ਨੂੰ ਸਿਮਰਦਾ ਹੈ। ਕਾਬੂ ਹੋਏ ਪੰਡਤ ਕਰੇ ਵਖਿਆਨ, ਸਰਵ ਵਿਆਪੀ ਪ੍ਰਭੂ ਕਦੇ ਪੰਡਤ ਬਣ ਕੇ ਦੂਜਿਆਂ ਨੂੰ ਉਪਦੇਸ਼ ਦੇ ਰਿਹਾ ਹੈ। ਕਾਬੂ ਮੋਨ ਧਾਰੀ ਲਾਵੇ ਧਿਆਨ, ਕਦੇ ਮੋਨ ਧਾਰੀ ਸਾਧੂ ਹੋ ਕੇ ਸਮਾਧੀ ਲਾਈ ਬੈਠਾ ਹੈ। ਕਾਬੂ ਤਟ ਤੀਰਥ ਇਸ਼ਨਾਨ, ਕਦੇ ਤੀਰਥਾਂ ਦੇ ਕਿਨਾਰੇ ਇਸ਼ਨਾਨ ਕਰ ਰਿਹਾ ਹੈ। ਕਾਬੂ ਸਿੱਧ ਸਾਧਕ ਮੁਖ ਗਿਆਨ, ਕਦੇ ਸਿੱਧ ਤੇ ਸਾਧਕ ਦੇ ਰੂਪ ਵਿੱਚ ਮੂੰਹੋਂ ਗਿਆਨ ਦੀਆਂ ਗੱਲਾਂ ਕਰਦਾ ਹੈ। ਕਾਬੂ ਕੀਟ ਹਸਤ ਪਤੰਗ ਹੋਏ ਜੀਆ, ਕਦੇ ਕੀੜੀ ਹਾਥੀ ਆਦਿਕ ਜੀਵ ਬਣਿਆ ਹੋਇਆ ਹੈ। ਅਨਕ ਜੋਨ ਭਰਮੇ ਪਰਮੀਆ, ਅਨੇਕਾਂ ਜੂਨਾਂ ਵਿੱਚ ਭਰਮਾਇਆ ਹੋਇਆ ਫਿਰਦਾ ਹੈ। ਨਾਨਾ ਰੂਪ ਜੋ ਸੁਭਾਗੀ ਦਿਖਾਵੇ, ਬਹੁ ਰੂਪੀਏ ਵਾਂਗ ਕਈ ਤਰ੍ਹਾਂ ਦੇ ਰੂਪ ਵਿਖਾ ਰਿਹਾ ਹੈ। ਜੋ ਪ੍ਰਭ ਭਾਵੇ ਤਿਵੇਂ ਨਚਾਵੇ, ਜੋ ਪ੍ਰਭੂ ਨੂੰ ਪਾਉਂਦਾ ਹੈ ਤਿਵੇਂ ਜੀਵਾਂ ਨੂੰ ਨਚਾਉਂਦਾ ਹੈ। ਜੋ ਤਿਸ ਭਾਵੇ ਸੋਈ ਹੋਏ, ਉਹੀ ਹੁੰਦਾ ਹੈ ਜੋ ਉਸ ਮਾਲਕ ਪ੍ਰਭੂ ਨੂੰ ਚੰਗਾ ਲੱਗਦਾ ਹੈ। ਨਾਨਕ ਦੂਜਾ ਅਵਰ ਨਾ ਕੋਏ, ਹੇ ਨਾਨਕ ਉਸ ਵਰਗਾ ਕੋਈ ਹੋਰ ਜੀਵ ਦੂਜਾ ਨਹੀਂ ਹੈ। ਕਾਬੂ ਸਾਧ ਸੰਗਤ ਇਹੋ ਪਾਵੇ, ਜਦੋਂ ਕਦੇ ਪ੍ਰਭੂ ਦਾ ਅੰਸ਼ ਇਸ ਜੀਵ ਸਤਸੰਗ ਵਿੱਚ ਅੱਪੜਦਾ ਹੈ, ਉਸ ਅਸਥਾਨ ਤੇ ਬੋਹਰ ਨਾ ਆਵੇ, ਉਸ ਥਾਂ ਤੋਂ ਮੁੜ ਵਾਪਸ ਨਹੀਂ ਆਉਂਦਾ। ਅੰਤਰ ਹੋਏ ਗਿਆਨ ਪ੍ਰਗਾਸ, ਕਿਉਂਕਿ ਇਸ ਦੇ ਅੰਦਰ ਪ੍ਰਭੂ ਦੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਸ ਅਸਥਾਨ ਕਾ ਨਹੀਂ ਬਨਾਸ, ਉਸ ਗਿਆਨ ਦੇ ਪ੍ਰਕਾਸ਼ ਵਾਲੀ ਹਾਲਤ ਦਾ ਨਾਸ਼ ਹੁੰਦਾ ਹੈ। ਮਨ ਤਨ ਨਾਮ ਰਤੇ ਇੱਕ ਰੰਗ, ਜਿਨ੍ਹਾਂ ਮਨੁੱਖਾਂ ਦੇ ਤਨ ਮਨ ਪ੍ਰਭੂ ਦੇ ਨਾਮ ਵਿੱਚ ਤੇ ਪਿਆਰ ਵਿੱਚ ਰਤੇ ਰਹਿੰਦੇ ਹਨ, ਸਦਾ ਬਸੇ ਪਾਰ ਬ੍ਰਹਮ ਕੇ ਸੰਗ, ਉਹ ਸਦਾ ਪ੍ਰਭੂ ਦੀ ਹਜ਼ੂਰੀ ਵਿੱਚ ਵਸਦੇ ਹਨ। ਜਿਉਂ ਜਲ ਮੈਂ ਜਲ ਆਏ ਖਟਾਨਾ, ਸੋ ਜਿਵੇਂ ਪਾਣੀ ਵਿੱਚ ਪਾਣੀ ਆ ਰਲਦਾ ਹੈ, ਤਿਉ ਜੋਤੀ ਸੰਗ ਜੋਤ ਸਮਾਨਾ, ਤਿਵੇਂ ਸਤਸੰਗ ਵਿੱਚ ਟਿਕੇ ਹੋਏ ਦੀਪ ਆਤਮਾ ਪ੍ਰਭੂ ਦੀ ਜੋਤ ਵਿੱਚ ਲੀਨ ਹੋ ਜਾਂਦੀ ਹੈ। ਮਿਟ ਗਏ ਗਵਨ ਪਾਏ ਵਿਸ਼ਰਾਮ, ਉਸਦੇ ਜਨਮ ਮਰਨ ਦੇ ਫੇਰੇ ਮੁੱਕ ਜਾਂਦੇ ਹਨ, ਪ੍ਰਭੂ ਚਰਨਾਂ ਵਿੱਚ ਉਸ ਨੂੰ ਟਿਕਾਣਾ ਮਿਲ ਜਾਂਦਾ ਹੈ। ਨਾਨਕ ਪ੍ਰਭ ਕੇ ਸਤਿਗੁਰਵਾਨ, ਹੇ ਨਾਨਕ ਪ੍ਰਭੂ ਤੋਂ ਸਦਾ ਸਦਕੇ ਜਾਈਏ। ਸਲੋਕ, ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਸੁਖੀ ਬਸਦਾ ਹੈ ਗਰੀਬੀ ਧਾਰਨ ਕਰਨ ਵਾਲਾ ਜੋ ਆਪਾ ਭਾਵ ਦੂਰ ਕਰਕੇ ਨੀਵਾਂ ਹੋ ਕੇ ਤੁਰਦਾ ਹੈ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ, ਪਰ ਹੰਕਾਰ ਧਾਰਨ ਵਾਲੇ ਵੱਡੇ ਵੱਡੇ ਆਦਮੀ ਹਨ, ਉਹ ਆਪਣੇ ਹੰਕਾਰ ਦੇ ਵਿੱਚ ਹੀ ਨਾਸ਼ ਹੋ ਜਾਂਦੇ ਹਨ। ਅਸ਼ਟਪਦੀ, ਜਿਸਕੇ ਅੰਤਰ ਰਾਜ ਅਭਿਮਾਨ, ਜਿਸ ਮਨੁੱਖ ਦੇ ਮਨ ਵਿੱਚ ਰਾਜ ਦਾ ਮਾਣ ਬਣਿਆ ਹੋਇਆ ਹੈ, ਸੋ ਨਰਕ ਪਾਤੀ ਹੋਵਤ ਸਵਾਨ, ਉਹ ਨਰਕ ਵਿੱਚ ਡਿੱਗਣ ਵਾਲਾ ਕੁੱਤਾ ਹੁੰਦਾ ਹੈ। ਜੋ ਜਾਣੇ ਮੈਂ ਜੋਵਨ ਬੰਤ, ਜੋ ਮਨੁੱਖ ਆਪਣੇ ਆਪ ਨੂੰ ਬੜਾ ਸੋਹਣਾ ਸਮਝਦਾ ਹੈ, ਸੋਵਤ ਬਿਸ਼ਟਾ ਕਾ ਜੰਤ, ਉਹ ਬਿਸ਼ਟਾ ਦਾ ਹੀ ਕੀੜਾ ਹੁੰਦਾ ਹੈ, ਕਿਉਂਕਿ ਸਦਾ ਵਿਸ਼ੇ ਵਿਕਾਰਾਂ ਦੇ ਗੰਦ ਵਿੱਚ ਪਿਆ ਰਹਿੰਦਾ ਹੈ। ਆਪਸ ਕੋ ਕਰਮ ਬੰਤ ਕਹਾਵੇ, ਜਿਹੜਾ ਆਪਣੇ ਆਪ ਨੂੰ ਚੰਗੇ ਕੰਮ ਕਰਾਉਣ ਵਾਲਾ ਆਖਦਾ ਹੈ, ਜਨਮ ਮਰੇ ਬਹੁ ਜੋਨ ਭਰਮਾਵੇ, ਜਿਹੜਾ ਆਪਣੇ ਆਪ ਨੂੰ ਚੰਗੇ ਕਰਮ ਕਰਨ ਵਾਲਾ ਅਖਵਾਉਂਦਾ ਹੈ, ਜਨਮ ਮਰੇ ਬਹੁ ਜੋਨ ਭਰਮਾਵੇ, ਉਹ ਸਦਾ ਜੰਮਦਾ ਮਰਦਾ ਹੈ, ਕਈ ਜੂਨਾਂ ਵਿੱਚ ਭਟਕਦਾ ਫਿਰਦਾ ਹੈ। ਧਨ ਭੂਮਿਕਾ ਜੋ ਕਰੇ ਗੁਮਾਨ, ਜੋ ਮਨੁੱਖ ਧਨ ਤੇ ਧਰਤੀ ਦੀ ਮਾਲਕੀ ਦਾ ਅਹੰਕਾਰ ਕਰਦਾ ਹੈ, ਸੋ ਮੂਰਖ ਅੰਧਾ ਅਗਿਆਨ, ਉਹ ਮੂਰਖ ਹੈ ਤੇ ਬਹੁਤ ਵੱਡਾ ਜਾਹਿਲ ਹੈ। ਕਰ ਕਿਰਪਾ ਜਿਸਕੇ ਹਿਰਦੇ ਗਰੀਬੀ ਵਸਾਵੇ, ਮਿਹਰ ਕਰਕੇ ਜਿਸ ਮਨੁੱਖ ਦੇ ਦਿਲ ਵਿੱਚ ਗਰੀਬੀ ਸੁਭਾਅ ਪਾਉਂਦਾ ਹੈ,
ਨਾਨਕ ਇਹਾਂ ਮੁਕਤਾ ਕੇ ਸੁਖ ਪਾਵੇ। ਹੇ ਨਾਨਕ, ਉਹ ਮਨੁੱਖ ਇਸ ਜ਼ਿੰਦਗੀ ਦੇ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ ਤੇ ਪਰਲੋਕ ਵਿੱਚ ਸੁਖ ਪਾਉਂਦਾ ਹੈ। ਧਨਵੰਤਾ ਹੋਏ ਕਰ ਗਰਭਾਵੇ, ਮਨੁੱਖ ਧਨ ਵਾਲਾ ਹੋਣ ਦਾ ਮਾਣ ਕਰਦਾ ਹੈ। ਤ੍ਰਿਣ ਸਮਾਨ ਕਸ ਸੰਗ ਨਾ ਜਾਵੇ, ਪਰ ਉਸ ਦੇ ਨਾਲ ਅੰਤ ਵੇਲੇ ਇੱਕ ਤੀਲੇ ਜਿਤਨੀ ਵੀ ਕੋਈ ਚੀਜ਼ ਨਾਲ ਨਹੀਂ ਜਾਂਦੀ। ਬਹੁ ਲਸ਼ਕਰ ਮਨੁੱਖ ਉੱਪਰ ਕਰੇ ਆਸ, ਬਹੁਤੇ ਲਸ਼ਕਰ ਅਤੇ ਮਨੁੱਖ ਉੱਤੇ ਬੰਦਾ ਆਸਾਂ ਲਾਈ ਰੱਖਦਾ ਹੈ। ਪਲ ਭੀਤਰ ਤਾਂ ਕਾ ਹੋਏ ਬਿਨਾਸ, ਪਰ ਪਲਕ ਵਿੱਚ ਉਸਦਾ ਨਾਸ ਹੋ ਜਾਂਦਾ ਹੈ, ਭਾਵ ਅੱਖ ਚਮਕਦਿਆਂ ਹੀ ਉਸਦਾ ਨਾਸ ਹੋ ਜਾਂਦਾ ਹੈ ਅਤੇ ਉਹਨਾਂ ਵਿੱਚ ਕੋਈ ਵੀ ਸਹਾਈ ਨਹੀਂ ਹੁੰਦਾ। ਸਭ ਤੇ ਆਪ ਜਾਣੇ ਬਲਵੰਤ, ਮਨੁੱਖ ਆਪਣੇ ਆਪ ਨੂੰ ਸਭ ਨਾਲੋਂ ਬਲੀ ਸਮਝਦਾ ਹੈ, ਭਾਵ ਸਭ ਤੋਂ ਜ਼ਿਆਦਾ ਤਾਕਤਵਰ ਸਮਝਦਾ ਹੈ। ਖਿਣ ਮੈਂ ਹੋਏ ਜਾਏ ਪਸਵੰਤ, ਪਰ ਅੰਤ ਵੇਲੇ ਇੱਕ ਖਿਣ ਵਿੱਚ ਸੜ ਕੇ ਸਵਾਹ ਹੋ ਜਾਂਦਾ ਹੈ। ਕਿਸੇ ਨਾ ਵਧੇ ਆਪ ਹੰਕਾਰੀ, ਜੋ ਬੰਦਾ ਆਪ ਇਤਨਾ ਅਹੰਕਾਰੀ ਹੋ ਜਾਂਦਾ ਹੈ ਕਿ ਕਿਸੇ ਦੀ ਵੀ ਪਰਵਾਹ ਨਹੀਂ ਕਰਦਾ। ਧਰਮ ਰਾਜ ਤਿਸ ਕਰੇ ਖੁਆਰੀ, ਧਰਮ ਰਾਜ ਅੰਤ ਵੇਲੇ ਉਸ ਦੀ ਮਿੱਟੀ ਪਲੀਤ ਕਰਦਾ ਹੈ। ਗੁਰ ਪ੍ਰਸਾਦ ਜਾਂ ਕਾ ਮਿਟੇ ਅਭਿਮਾਨ, ਸਤਿਗੁਰ ਦੀ ਦਇਆ ਦੇ ਨਾਲ ਜਿਸ ਦਾ ਅਹੰਕਾਰ ਮਿਟਦਾ ਹੈ। ਸੋ ਜਨ ਨਾਨਕ ਦਰਗਹਿ ਪਰਵਾਨ, ਉਹੀ ਮਨੁੱਖ ਹੈ ਨਾਨਕ ਪ੍ਰਭੂ ਦੀ ਦਰਗਾਹ ਵਿੱਚ ਕਬੂਲ ਹੁੰਦਾ ਹੈ। ਕੋਟ ਕਰਮ ਕਰੇ ਹੋ ਧਾਰੇ, ਹੇ ਮਨੁੱਖ ਕਰੋੜਾਂ ਧਾਰਮਿਕ ਕੰਮ ਕਰੇ ਤੇ ਉਹਨਾਂ ਦਾ ਅਹੰਕਾਰ ਵੀ ਕਰੇ। ਸ਼ਰਮ ਪਾਵੇ ਸਗਲੇ ਬਿਰਥਾਰੇ, ਉਹ ਸਾਰੇ ਕੰਮ ਵਿਅਰਥ ਹਨ, ਉਹਨਾਂ ਕੰਮਾਂ ਦਾ ਫਲ ਉਸ ਨੂੰ ਕੇਵਲ ਥਕੇਮਾ ਹੀ ਮਿਲਦਾ ਹੈ। ਅਣਕ ਤਪੱਸਿਆ ਕਰੇ ਹੰਕਾਰ, ਨੇਕ ਤਪ ਦੇ ਸਾਧਨ ਕਰਕੇ ਜੇ ਇਹਨਾਂ ਦਾ ਮਾਣ ਕਰੇ। ਨਰਕ ਸਵਰਗ ਫਿਰ ਫਿਰ ਅਵਤਾਰ, ਨਰਕਾਂ ਸਵਰਗਾਂ ਵਿੱਚ ਮੁੜ ਮੁੜ ਜੰਮਦਾ ਹੈ, ਭਾਵ ਕਦੇ ਸੁਖ ਕਦੇ ਦੁੱਖ ਭੋਗਦਾ ਹੈ। ਅਣਕ ਜਤਨ ਕਰ ਆਤਮ ਨਹੀਂ ਦਰਵੇ, ਅਨੇਕਾਂ ਯਤਨ ਕੀਤਿਆਂ ਜੇ ਹਿਰਦਾ ਨਰਮ ਨਹੀਂ ਹੁੰਦਾ ਤਾਂ ਦੱਸੋ। ਹਾ ਦਰਗੇ ਕਹੋ ਕੈਸੇ ਗਵੇ, ਉਹ ਮਨੁੱਖ ਪ੍ਰਭੂ ਦੀ ਦਰਗਾਹ ਵਿੱਚ ਕਿਵੇਂ ਪਹੁੰਚ ਸਕਦਾ ਹੈ। ਆਪਸ ਕੋ ਜੋ ਭਲਾ ਕਹਾਵੇ, ਜੋ ਮਨੁੱਖ ਆਪਣੇ ਆਪ ਨੂੰ ਨੇਕ ਖਵਾਉਂਦਾ ਹੈ, ਤਿਸੇ ਭਲਾਈ ਨਿਕਟ ਨਾ ਆਵੇ, ਨੇਕੀ ਉਸਦੇ ਨੇੜੇ ਵੀ ਨਹੀਂ ਟੁਕਦੀ। ਸਰਵ ਕਿਰੇਨ ਜਾਂ ਕਾ ਮਨ ਹੋਏ, ਜਿਸ ਮਨੁੱਖ ਦਾ ਮਨ ਸਭਨਾ ਦੇ ਚਰਨਾਂ ਦੀ ਧੂੜ ਹੋ ਜਾਂਦਾ ਹੈ। ਕਹੋ ਨਾਨਕ ਤਾਂ ਕੀ ਨਿਰਮਲ ਸੋਏ, ਹੇ ਨਾਨਕ ਉਸ ਮਨੁੱਖ ਦੀ ਸੋਹਣੀ ਸੁਭਾ ਖਿਲਰਦੀ ਹੈ। ਜਬ ਲਗ ਜਾਣੇ ਮੁਝ ਤੇ ਕਛ ਹੋਏ, ਮਨੁੱਖ ਜਦ ਤੱਕ ਇਹ ਸਮਝਦਾ ਹੈ ਕਿ ਮੇਰੇ ਤੋਂ ਕੁਛ ਹੋ ਸਕਦਾ ਹੈ, ਤਬ ਇਸ ਕੋ ਸੁਖ ਨਾਹੀ ਕੋਏ, ਤਦ ਤਾਈ ਇਸ ਨੂੰ ਕੋਈ ਸੁਖ ਨਹੀਂ ਹੁੰਦਾ। ਜਬ ਇਹ ਜਾਣੇ ਮੈਂ ਕੁਛ ਕਰਤਾ, ਜਦ ਤੱਕ ਇਹ ਸਮਝਦਾ ਹੈ ਕਿ ਮੈਂ ਆਪਣੇ ਬਲ ਨਾਲ ਕੁਛ ਕਰਦਾ ਹਾਂ, ਤਬ ਲਗ ਗਰਭ ਜੋਨ ਮੈਂ ਫਿਰਤਾ, ਤਦ ਤੱਕ ਵੱਖਰਾਪਨ ਦੇ ਕਾਰਨ ਜੂਨਾਂ ਵਿੱਚ ਪਿਆ ਰਹਿੰਦਾ ਹੈ। ਜਬ ਧਾਰੇ ਕੋ ਬੈਰੀ ਮੀਤ, ਜਦ ਤੱਕ ਮਨੁੱਖ ਕਿਸੇ ਨੂੰ ਬੈਰੀ ਤੇ ਕਿਸੇ ਨੂੰ ਮਿੱਤਰ ਸਮਝਦਾ ਹੈ, ਤਬ ਲਗ ਨਿਸ਼ਚਲ ਨਾਹੀ ਚੀਤ, ਤਦ ਤੱਕ ਇਸ ਦਾ ਮਨ ਟਿਕਾਣੇ ਨਹੀਂ ਆਉਂਦਾ। ਜਬ ਲਗ ਮੋਹ ਮਗਨ ਸੰਗ ਮਾਏ, ਜਦ ਤੱਕ ਬੰਦਾ ਮਾਇਆ ਦੇ ਮੋਹ ਵਿੱਚ ਗਰਕ ਰਹਿੰਦਾ ਹੈ, ਤਬ ਲਗ ਧਰਮ ਰਾਏ ਦੇ ਸਜਾਏ, ਤਦ ਤੱਕ ਧਰਮ ਰਾਜ ਇਸ ਨੂੰ ਡੰਡ ਭਾਵ ਸਜ਼ਾ ਦਿੰਦਾ ਹੈ। ਪ੍ਰਭ ਕਿਰਪਾ ਤੇ ਬੰਧਨ ਟੁੱਟੇ, ਮਾਇਆ ਦੇ ਬੰਧਨ ਪ੍ਰਭੂ ਦੀ ਮਿਹਰ ਦੇ ਨਾਲ ਹੀ ਟੁੱਟਦੇ ਹਨ। ਗੁਰ ਪ੍ਰਸਾਦ ਨਾਨਕ ਹੋ ਛੂਟੇ, ਹੇ ਨਾਨਕ ਉਸਦੀ ਹਉਮੈ ਗੁਰੂ ਦੀ ਕਿਰਪਾ ਨਾਲ ਮੁੱਕਦੀ ਹੈ। ਸਹਿਸ ਖੱਟੇ ਲੱਖ ਕੋ ਉਡਤਾਵੇ, ਮਨੁੱਖਾਂ ਹਜ਼ਾਰਾਂ ਰੁਪਏ ਕਮਾਉਂਦਾ ਹੈ ਤੇ ਲੱਖਾਂ ਰੁਪਏ ਦੀ ਖਾਤਰ ਉੱਠ ਦੌੜਦਾ ਹੈ। ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ, ਮਾਇਆ ਜਮਾ ਕਰ ਹੀ ਜਾਂਦਾ ਹੈ ਪਰ ਰੱਜਦਾ ਨਹੀਂ। ਅਣਕ ਭੋਗ ਵਿਖਿਆ ਕੇ ਕਰੇ, ਮਾਇਆ ਦੀਆਂ ਅਨੇਕਾਂ ਮੌਜਾਂ ਮਾਣਦਾ ਹੈ। ਨੈ ਤ੍ਰਿਪਤਾਵੇ ਖੱਪ ਖੱਪ ਮਰੇ, ਤਸੱਲੀ ਨਹੀਂ ਹੁੰਦੀ ਭੋਗਾਂ ਦੇ ਮਗਰ ਹੋਰ ਭੱਜਦਾ ਹੈ ਤੇ ਬੜਾ ਦੁਖੀ ਹੁੰਦਾ ਹੈ। ਬਿਨਾਂ ਸੰਤੋਖ ਨਹੀਂ ਕਉ ਰਾਜੇ, ਜੇ ਅੰਦਰ ਸੰਤੋਖ ਨਾ ਹੋਵੇ ਤਾਂ ਮਨੁੱਖ ਨਹੀਂ ਰੱਜਦਾ। ਸੁਪਨ ਮਨੋਰਥ ਬਿਰਥੇ ਸਭ ਕਾਜੇ, ਜਿਵੇਂ ਸੁਪਨਿਆਂ ਤੋਂ ਕੋਈ ਲਾਭ ਨਹੀਂ ਹੁੰਦਾ ਤਿਵੇਂ ਸੰਤੋਖਹੀਣ ਮਨੁੱਖ ਦੇ ਸਾਰੇ ਕੰਮ ਤੇ ਖੁਆਇਸ਼ਾਂ ਬੇਅਰਥ ਹਨ। ਨਾਮ ਰੰਗ ਸਰਬ ਸੁਖ ਹੋਏ, ਪ੍ਰਭੂ ਦੇ ਨਾਮ ਦੀ ਮੌਜ ਵਿੱਚ ਹੀ ਸਾਰਾ ਸੁਖ ਹੈ। ਬੜਭਾਗੀ ਕਿਸੇ ਪ੍ਰਾਪਤ ਹੋਏ, ਅਤੇ ਇਹ ਸੁਖ ਕਿਸੇ ਵੱਡੇ ਭਾਗਾਂ ਵਾਲੇ ਨੂੰ ਹੀ ਮਿਲਦਾ ਹੈ। ਕਰਨ ਕਰਾਵਨ ਆਪੇ ਆਪ, ਜੋ ਪ੍ਰਭੂ ਆਪ ਹੀ ਸਭ ਕੁਛ ਕਰਨ ਤੇ ਜੀਵਾਂ ਪਾਸੋਂ ਕਰਾਉਣ ਦੀ ਸਮਰੱਥਾ ਰੱਖਦਾ ਹੈ। ਸਦਾ ਸਦਾ ਨਾਨਕ ਹਰ ਜਾਪ, ਹੇ ਨਾਨਕ ਉਸ ਪ੍ਰਭੂ ਦਾ ਸਦਾ ਸਿਮਰਨ ਕਰ। ਕਰਨ ਕਰਾਵਨ ਕਰਨੇ ਹਾਰ, ਪ੍ਰਭੂ ਆਪ ਹੀ ਸਭ ਕੁਛ ਕਰਨ ਜੋਗਾ ਹੈ ਤੇ ਜੀਵਾਂ ਪਾਸੋਂ ਕਰਾਉਣ ਜੋਗਾ ਹੈ। ਇਸਕੇ ਹੱਥ ਕਹਾਂ ਵਿਚਾਰ,
विचार के वेख ले इस जीव दे हाथ कुछ भी नहीं है। जैसी दृष्ट करे तैसा होए। प्रभु जेहो जी नजर बंदे वाल करता है बंदा ओहो जिहा बन जाता है। आपे आप आप प्रभु सोए। ओ प्रभु आप ही आप है। जो शकीनो सो अपने रंग। जो कुछ उस बनाया है अपनी मौज विच बनाया है। सब ते दूर सब हूं के संग। सब जीवां दे अंग संग भी है ते सब तो बखरा भी है। बुझे देखे करे विवेक। सब कुछ समझदा है वेखदा है पछाणदा है। आपे एक आपे अनेक। प्रभु आप ही एक है ते आप ही अनेक रूप धार रहा है। मरे ना बिन से आवे ना जाए। ओ ना कदे मरदा है ते ना ही कदे जमदा है। नानक सादी रहा समाए। हे नानक प्रभु सदा ही अपने आप विच टिक्या रहंदा है। आप उपदेशे समझे आप। आप ही सिख्या देंदा है आप ही ओ सिख्या नू समझदा है। आप रचिया सबके साथ। प्रभु आप ही सब जीवां दे नाल मिलिया होया है। आप कीनो अपन विस्तार। अपना खलारा उसने आप ही बनाया है। सब कुछ उसका ओ करने हार। हरेक शय उसने बनाई हुई है ओ बनाउन जोग है। उसते पिन कहो किछ होए। दसो उस तो बखरा कुछ हो सकता है। थान थनंतर एके सोए। हर थां ओ प्रभु आप ही मौजूद है। अपने चले ताप करने हार। अपने खेल आप ही करन जोगा है। कौतक करे रंग अपार। बेअंत रंगा दे तमाशे करदा है। मन में आप मन अपने माहे। जीवा ने मन विच आप बस रहा है जीवा नू अपने मन विच टिकाई बैठा है। नानक कीमत कह ना जाए। हे नानक उसका मुल दस्या नहीं जा सकता। सत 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 प्रभु स्वामी। सब दा मालक प्रभु आप ही सदा कायम रहने वाला है। गुर प्रसाद किने वख्यानी। गुरु दी मोहर नाल किसे बिरले ने एक गल दसी है। सच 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 सब कीना। जो कुछ उसने बनाया है वो भी मुकम्मल है। कोड मदे किने बिरले चीना। ए गल्ला करोड़ा विचों किसे बिरले ने ही पछानिया हन। भला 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 तेरा रूप। तेरा रूप क्या प्यारा प्यारा है। अत सुंदर अपार अनूप। हे अत सोने बेअंत ते बेमिसाल प्रभु। निर्मल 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 तेरी बाणी। तेरी बोली भी मिठी मिठी है। घट घट सुनी सरवर बखियाणी। हरेक शरीर विच कन्ना दे राही सुनी जा रही है ते जीव नाल उचारी जा रही है। भाव हरेक शरीर विच तू आप ही बोल रहा है। पवित्र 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 पनीत। ओ मनुख पवित्र ही पवित्र हो जाते हैं। नाम जपे नानक मन प्रीत। हे नानक जो अजिहे प्रभु दा नाम प्रीत नाल मन विच जपदा है।